ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਸ, ਜਿਸ ਪਿਆਰੇ ਸੋਨੇ ਹੋ ਤਿਸ ਅੱਗੇ ਮਰ ਚੱਲੀਐ, ਜਿਸ ਪਿਆਰੇ ਸੋਨੇ ਹੋ ਤਿਸ ਅੱਗੇ ਮਰ ਚੱਲੀਐ। ਤ੍ਰਿਗ ਜੀਵਨ ਸੰਸਾਰ, ਤ੍ਰਿਗ ਜੀਵਨ ਸੰਸਾਰ, ਤਾਂ ਕੈ ਪਾਛੈ ਜੀਵਨਾ। ਸ੍ਰੀ ਗੁਰੂ ਗੋਬਿੰਦ ਸਿੰਘ, ਤਾਂਗ ਲੱਗੀ ਬਿੰਦ ਬਿੰਦ, ਬਾਰ ਦੇਵਾਂ ਜਿੰਦ ਜਿੰਦ, ਵੇਖ ਲਾ ਦੀਦਾਰ ਮੈਂ। ਦੀਦ ਨੇ ਵਿਛਾਈ ਕਰਾਂ ਮਨ ਤਨ, ਵੇਚ ਮਰਾਂ ਸ਼ਰਧਾ ਮੌਜ, ਜੀਵ ਮਰਾਂ ਜਾਮਾ ਬਲਿਹਾਰ ਮੈਂ। ਉੱਚੇ ਟੱਲੇ ਮੈਂ ਚੜ ਚੜ ਵੇਖਾਂ, ਉੱਚੇ ਟੱਲੇ ਮੈਂ ਚੜ ਚੜ ਵੇਖਾਂ, ਅੱਖੀਆਂ ਪੁੱਟ ਪੁੱਟ ਝਾਕਾਂ, ਵਿੱਚ ਵਿਛੋੜੇ ਹੋਈ ਬਾਬਰੀ, ਵਿੱਚ ਵਿਛੋੜੇ ਹੋਈ ਬਾਬਰੀ, ਤੈਨੂੰ ਰੋ ਰੋ ਮਾਰਾਂ ਹਾਕਾਂ। ਉਹ ਜਿੰਦ ਕੱਢਦਾ ਸਰੀਰ ਵਿੱਚੋਂ ਮੇਰੀ, ਜੇ ਦੇਖੇ ਸੀ ਵਿਛੋੜਾ ਮਾਰਨਾ। ਕੱਢਦਾ ਸਰੀਰ ਵਿੱਚੋਂ ਮੇਰੀ, ਦੇਖੇ ਸੀ ਵਿਛੋੜਾ ਮਾਰਨਾ। ਉਹ ਦੇਖੇ ਸੀ ਵਿਛੋੜਾ ਮਾਰ, ਛੋੜਾ ਮਾਰ ਮੇਰੇ ਪਿਆਰੇ, ਦੇਖੇ ਸੀ ਵਿਛੋੜਾ ਮਾਰਨਾ। ਮਾਨਯੋਗ ਸਤਸੰਗੀਓ, ਬਾਣੀ ਦੀ ਪੰਕਤੀ ਹੈ, ਸੰਤ ਮੋਏ ਕਿਆ ਰੋਈਐ। ਇਹਦਾ ਮਤਲਬ ਕੀ ਹੈ? ਤਿੰਨ ਬੰਦੇ ਨੀਤੀ ਵਾਲੇ ਨੇ ਜਿਉਂਦੇ ਮੰਨਿਆ, ਤਿੰਨ ਬੰਦੇ ਨਾ ਨੀਤੀ ਵਾਲਾ ਕਹਿੰਦਾ ਵੀ ਸਦਾ ਵਾਸਤੇ ਜਿਉਂਦੇ ਆ, ਅਤੇ ਦੋ ਬੰਦੇ ਬਾਣੀ ਨੇ ਮਰੇ ਵੇ ਮੰਨੇ ਆ। ਮਰੇ ਵੇ ਬੰਦੇ ਕਿਹੜੇ ਮੰਨੇ ਆ? ਇੱਕ ਤਾਂ ਬੰਦਾ ਬਾਣੀ ਨੇ ਮਰਿਆ ਵਿਆ ਉਹ ਮੰਨਿਆ ਜਿਹੜਾ ਅੰਮ੍ਰਿਤ ਵੇਲਾ ਨਹੀਂ ਸਾਂਭਦਾ, ਪਿਛਲ ਰਾਤ ਨਾ ਜਾਗਿਓ ਜੀਵ ਦੜਿਓ ਮੋਇਓ, ਇਹ ਬਾਣੀ ਦੀ ਪੰਕਤੀ ਹੈ।
दूजा वह बंदा मरिया वा मनिया जिन्हों मनुष्या जन्म मिलया होवे ते जिन्हें किसी ने महापुरखां दी संगति ना कीती होवे। बाणी दी पंक्ति है, अत सुंदर कुलीन चतुर्मुख ज्ञानी धनवंत मृतक कहिया नानका जह प्रीत नहीं भगवंत, मरिया वा वह मनिया। श्री मान संत बाबा मान सिंह जी भेवे वाले वह बचन की पालना कर गए जेड़ा बचन किसे समय संत बाबा ईसर सिंह जी नानक सर वाले करया कर दे। वो की बचन करया कर दे, बाबा ईसर सिंह जी ने क्या करना नानक सर वाले ने कहते हुए असी बाबा नंद सिंह जी सपुत बन के दिखाया। तीन तरह के पुत होंगे, कपुत कपुत सपुत। कहते हुए असी बाबा नंद सिंह जी के सपुत बन के दिखाया ते बाबा श्री मान संत बाबा मान सिंह जी भेवे वालिया ने संत बाबा ईसर सिंह जी राड़ा साहब वालों के सपुत बन के दिखाया। मेरा कहने का मतबला सपुत किनू कहते हैं? श्री मान संत बाबा ईसर सिंह जी राड़ा साहब वालों का मेरे हिसाब भी वर्ल्ड के बाबा नंद बाबा मान सिंह जी ने नौ लै लैके बड़ियाई की भी है। इन्हें सपुत कहते हैं, इन्हू कहते सपुत। श्री मान संत बाबा मान सिंह जी को पता लग जा भी आ राणा साहब तो आया, मेरे ना बचन किते बाबा धर्मपाल सिंह जी ने। कहते भी बाबा जी को बाबा बलवंत सिंह जी लंगरां वाले आ गए। मैनू कहते भी सच्ची गल दसा भी यह जहाँ किसी संत का हिरदा नहीं होना, मेरे अर्गे बंदिया नू तां संतां ने तुरना सिखाया। आ जिहड़े असी संत बैठे ना असी तां रोड़न जाणदे सी, संतां ने तुरना सिखाया संत बाबा मान सिंह जी ने भेवे वालिया ने। बई भाई आए आए संतां नाल रहीदा, आए संतां दा आए संत पुणा हुंदा। मैनू बाबा धर्मपाल सिंह जी कहिंदे बई जदों पता लग जाणा ना भी लंगरां वाले संत बाबा बलवंत सिंह जी आए आ, कहिंदे किते तां संतां ने सोने दे कड़ियां दे जोड़े। कहिंदे एक बेरी बाबा बलवंत सिंह नूं संत बाबा मान सिंह जी ने 4-5 लाख रुपया मत्था टेकिया। आ बाबे धर्मपाल हुंदा, मैं इह ना सोचो भी गुरु ग्रंथ साहिब दी हजूर च मैं झूठ मार लिया, इत्थे ही बस नहीं किहड़ा हजूर साहब गए बाबे मैं भी नाल। मैं भी मैथों पैसे गिने नहीं गए जिन्ने हजूर साहब वाले दिते कमरिया के, किन्ने किन्ने कमरे ला भी इन्ने कमरे ही पवा दे। मेरा कहने का मतलब है यह जहा संत जिमें किसी समय ना पढ़िया कर दे गज बुज के बोलियो आसन ते दीदा नी राजा जोगी राजा जोगी, आसन ते दीदा नी राजा जोगी राजा जोगी, आसन पे दीदारी राजा। राजा जोगी राजा जोगी राजा जोगी राजा जोगी, राजा जोगी राजा जोगी राजा जोगी, राजा जोगी राजा जोगी राजा जोगी राजा जोगी, राजा जोगी राजा जोगी, आसन पे दीदानी राजा जोगी राजा जोगी, राजा
ਜਿਹੜਾ ਸੀਨ ਹੈ ਸੰਤ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ, ਜੇ ਪਤਾ ਲੱਗ ਜੇ ਨਾ ਵੀ ਅਕਾਲ ਤਖ਼ਤ ਸਾਹਿਬ ਤੋਂ ਆਇਆ ਹੈ ਅਤੇ ਸੰਤਾਂ ਨੇ ਸੋਨੇ ਦੇ ਖੰਡੇ ਬਣਾ ਬਣਾ ਕੇ ਦਿੱਤੇ ਵੇ ਹੈ। ਇਹ ਸੰਤਾਂ ਦੇ ਪਰਪਕਾਰ ਦੇ ਹੜ ਚੱਲਦੇ ਬਾਬਾ ਮਾਨ ਸਿੰਘ ਜੀ ਦੇ ਅੰਦਰ। ਆਪਣੇ ਅਰਗਾ ਨਹੀਂ ਸੀ ਉਹ, ਮੇਰੇ ਅਰਗਾ ਬੰਦਾ ਦੁਆਨੀ ਦਾ 500 ਰੁਪਈਆ ਦੇ ਦੇਵੇ ਕਿਸੇ ਨੂੰ 20 ਵਾਰੀ ਜਨਾਉ, ਲੱਖਾਂ ਰੁਪਈਆ ਦੇ ਕੇ ਨਹੀਂ ਬਾਬਾ ਮਾਨ ਸਿੰਘ ਜੀ ਨੇ ਕਿਤੇ ਅਹਿਸਾਸ ਕੀਤਾ ਵੀ ਮੈਂ ਤੈਨੂੰ ਦਿੱਤਾ ਸੀ। ਉਹਨਾਂ ਸੰਤਾਂ ਦੀ ਮੈਂ ਗੱਲ ਕਰਦਾ, ਕਿਹੋ ਜਿਹਾ ਸੀਨ ਹੋਣਾ ਹੈ ਜਦੋਂ ਸੰਤਾਂ ਦਾ ਸਰੀਰ ਜਲ ਪ੍ਰਵਾਹ, ਚਾਰ ਤਰ੍ਹਾਂ ਦਾ ਸੰਸਕਾਰ ਹੈ। ਇੱਕ ਜਲ ਪ੍ਰਵਾਹ ਕਰਦੇ ਆ ਅਤੇ ਕਈ ਸੌ ਸੰਗਤ ਅੰਗੀਠਾ ਬਣਾਉਂਦੇ ਆ, ਸੰਸਕਾਰ ਕਰਦੇ ਆ, ਅਤੇ ਇੱਕ ਦਰਖਤ ਨਾਲ ਟੰਗਦੇ, ਇੱਕ ਧਰਤੀ 'ਚ ਦੱਬਦੇ ਆ, ਚਾਰ ਤਰ੍ਹਾਂ ਦਾ ਸੰਸਕਾਰ ਹੈ। ਇਹ ਕਿਸੇ ਸਮੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਵੀ ਦੇ ਵਿੱਚ ਵੀ ਜਲ ਪ੍ਰਵਾਹ ਹੋਏ ਹੋਣੇ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੀਠਾ ਨਹੀਂ ਬਣਿਆ ਕਿਤੇ। ਮੇਰਾ ਕਹਿਣ ਦਾ ਮਤਲਬ, ਰਹਿੰਦੇ ਗੁਰ ਦਰਿਆ ਵਿੱਚ, ਆਪਾਂ ਪੰਗਤੀ ਪੜ੍ਹਦੇ ਹਾਂ ਬਈ ਗੁਰੂ ਅਰਜਨ ਦੇਵ ਮਹਾਰਾਜ ਦਰਿਆ ਦੇ ਵਿੱਚ ਲੋਭ ਰਾਵੀ ਦੇ ਵਿੱਚ ਮੇਲਾ ਮਤਬਲਾ ਜਲ ਪ੍ਰਵਾਹ ਹੋ ਗਏ। ਇਸੇ ਤਰ੍ਹਾਂ ਬਾਬਾ ਮਾਨ ਸਿੰਘ ਜੀ ਸਾਧ ਸੰਗਤ ਜਦੋਂ ਜਲ ਪ੍ਰਵਾਹ ਹੋਏ ਅਤੇ ਜਿਵੇਂ ਭੇਵੇ ਅੰਤਮ ਅਰਦਾਸ ਦੇ ਵਿੱਚ ਆਪਾਂ ਸ਼ਾਮਿਲ ਹੋਏ, ਇਸੇ ਤਰ੍ਹਾਂ ਜਦੋਂ ਭਾਈ ਜੇਠਾ ਪੁਰਾਣਾ ਵਿਧਗਾ ਲਾਹੌਰੋਂ ਮੁੜ ਕੇ ਆਏ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਲ ਪ੍ਰਵਾਹ ਹੋ ਗਏ, ਸਰੀਰ ਕਰਕੇ ਚਲੇ ਗਏ, ਅਤੇ ਜਦੋਂ ਸੰਗਤਾਂ ਆਉਂਦੀਆਂ ਅੰਮ੍ਰਿਤਸਰ ਨੂੰ ਅਤੇ ਕਿਹੋ ਜਿਹੀਆਂ ਪੰਗਤੀਆਂ ਪੜ੍ਹਦੇ ਆ, ਪੜ੍ਹਿਆ ਕਰਦੇ ਗੱਜ ਵੱਜ ਕੇ ਬੋਲਿਓ, ਉਹ ਪੈ ਗਿਆ ਜਿੱਦੇ ਨੀ ਮੇਰੇ ਪਿਆਰੇ ਦਾ ਵਿਛੋੜਾ, ਪੈ ਗਿਆ ਜਿੱਦੇ ਨੀ ਅੱਜ ਪਿਆਰੇ ਦਾ ਵਿਛੋੜਾ, ਉਹ ਪੈ ਗਿਆ ਜਿੱਦੇ ਨੀ ਅੱਜ, ਜਿੰਦੇ ਨੀ ਅੱਜ ਪਿਆਰੇ ਦਾ ਵਿਛੋੜਾ, ਪੈ ਗਿਆ ਜਿੰਦੇ ਨੀ ਅੱਜ ਪਿਆਰੇ ਦਾ ਵਿਛੋੜਾ, ਪਿਆਰੇ ਜੀ ਤਾਹਾ ਮਾਰ ਰੋਣ ਸੰਗ, ਮੇਰੇ ਪਿਆਰੇ ਤਾਹਾ ਮਾਰ ਰੋਣ ਸੰਗ, ਮਹਾਰਾਜ ਦੀ ਬਾਣੀ ਸਲੋਕਾਂ ਔਰ ਪੌੜੀਆਂ 'ਚ ਹੈ, ਗੁਰੂ ਨਾਨਕ ਦੀ ਬਾਣੀ 19 ਰਾਗਾਂ 'ਚ ਹੈ, ਗੁਰੂ ਨਾਨਕ ਦੀ ਬਾਣੀ 19 ਰਾਗਾਂ 'ਚ ਹੈ, ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਾਣੀ ਸਲੋਕਾਂ ਔਰ ਪੌੜੀਆਂ 'ਚ ਹੈ। ਅਤੇ ਜਦੋਂ ਕਿਤੇ ਗੁਰੂ ਨਾਨਕ ਦੇਵ ਨੇ ਕਿਹਾ ਲੈਣਿਆ ਤੂੰ ਖੰਡੂਰ ਸਾਹਿਬ ਚਲਿਆ ਜਾ ਅਤੇ ਅਸੀਂ ਸਰੀਰ ਛੱਡਣਾ, ਭਾਈ ਲੈਣੇ ਦੀ ਧਾਰ ਨਿਕਲ ਗਈ। ਜਦੋਂ ਭਾਈ ਐਡਾ ਦੁੱਖ ਆ ਵਿਛੋੜੇ ਦਾ, ਸਾਰਿਆਂ ਨਾਲੋਂ ਵੱਡਾ ਦੁੱਖ ਬੰਦੇ ਨੂੰ ਵਿਛੋੜੇ ਦਾ, ਬੰਦੇ ਨੂੰ ਮੌਤ ਦਾ ਵੀ ਦੁੱਖ ਹੈ ਪਰ ਮੌਤ ਨਾਲੋਂ ਵੱਡਾ ਦੁੱਖ ਭੁੱਖ ਦਾ ਹੈ, ਅਤੇ ਭੁੱਖ ਨਾਲੋਂ ਸਾਰਿਆਂ ਨਾਲੋਂ ਵੱਡਾ ਦੁੱਖ ਬੰਦੇ ਨੂੰ ਵਿਛੋੜਾ ਹੈ। ਸਾਧ ਸੰਗਤ ਜਦੋਂ ਭਾਈ ਲਹਿਣੇ ਦੀ ਧਾਰ ਨਿਕਲੀ ਅਤੇ ਗੁਰੂ ਨਾਨਕ ਦੇਵ ਮਹਾਰਾਜ ਪੁੱਛਦੇ ਲਹਿਣਿਆ ਕੀ ਗੱਲ ਹੈ, ਕਹਿੰਦਾ ਸੱਚੇ ਪਾਤਸ਼ਾਹ ਸੱਚੀ ਗੱਲ ਮੈਂ ਤੁਹਾਨੂੰ ਦੱਸਾਂ, ਉਹ ਝੱਲਿਆ ਨਹੀਂ ਜਾਣਾ ਮੈਥੋਂ ਤੁਹਾਡਾ ਜੀ ਵਿਛੋੜਾ, ਝੱਲਿਆ ਨਹੀਂ ਜਾਣਾ ਮੈਥੋਂ ਤੁਹਾਡਾ ਜੀ ਵਿਛੋੜਾ, ਉਹ ਪੁੱਛ
ਝੰਗ ਮਾਣੇ ਬਸੈ ਮਨ ਤਨ ਮਨ ਰਾਮ ਬਜੋਗੀ ਨਾ ਜੀਆ ਜੀਆ ਤਾਂ ਬਹੁਰਾ ਕਿੱਡਾ ਵੱਡਾ ਦੁੱਖ ਹੈ ਵਿਛੋੜੇ ਦਾ ਅੱਬਲ ਤਾਂ ਬੰਦਾ ਜਿਉਂਦਾ ਨਹੀਂ ਤੇ ਜੇ ਵਿਛੋੜੇ ਦਾ ਦੁੱਖ ਲੱਗ ਜੇ ਲੋਕ ਕਹਿੰਦੇ ਝੱਲਾ ਤੁਰਿਆ ਫਿਰਦਾ ਕਮਲਾ ਹੋ ਗਿਆ ਇਹ ਵਿਛੋੜੇ ਦਾ ਦੁੱਖ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਉਪਰੰਤ ਜਦੋਂ ਸੰਗਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਆਉਂਦੀਆਂ ਤੇ ਜਦੋਂ ਹਰਿਮੰਦਰ ਸਾਹਿਬ 'ਚ ਜਾਂਦੇ ਆ ਜਦੋਂ ਦੁੱਖ ਭੰਜਨੀ ਬੇਰੀ ਕੋਲ ਸੰਗਤਾਂ ਜਾਂਦੀਆਂ ਜਦੋਂ ਅਕਾਲ ਤਖਤ ਸਾਹਿਬ ਕੋਲ ਦਰਸ਼ਨ ਕਰਦੇ ਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚੇਤੇ ਕਰਕੇ ਸਾਧ ਸੰਗਤ ਸਮੇਂ ਨੂੰ ਕਿਹੋ ਜਿਹੀਆਂ ਪੰਗਤੀਆਂ ਪੜ੍ਹਦੇ ਆ ਜਿਵੇਂ ਅੱਜ ਬਾਬਾ ਮਾਨ ਸਿੰਘ ਜੀ ਸਰੀਰ ਕਰਕੇ ਚਲੇ ਗਏ ਤੇ ਗੱਜ ਵੱਜ ਕੇ ਬੋਲਿਓ ਸਮਾਂ ਹੋ ਚੱਲਿਆ ਮੈਂ ਸਮਾਪਤੀ ਕਰਾਂ ਉਹ ਫੁੱਲ ਤਾਂ ਸੁੱਕ ਗਏ ਸਰੀਰ ਰੂਪੀ ਬਾਗ ਦੇ ਕਿੱਥੇ ਜਾ ਕੇ ਬਹਿ ਗਏ ਮਾਲੀਆ ਫੁੱਲ ਸੁੱਕ ਗਏ ਸਰੀਰ ਰੂਪੀ ਬਾਗ ਦੇ ਕਿੱਥੇ ਜਾ ਕੇ ਬਹਿ ਗਏ ਮਾਲੀਆ ਸੁੱਕ ਗਏ ਸਰੀਰ ਰੂਪੀ ਜਾ ਕੇ ਬਹਿ ਗਿਆ ਮਾਲੀਆ ਫੁੱਲ ਸੁੱਕ ਗਏ ਸਰੀਰ ਰੂਪੀ ਬਾਗ ਦੇ ਮਾਲੀਆ ਫੁੱਲ ਸੁੱਕ ਗਏ ਸਰੀਰ ਰੂਪੀ ਲਾਜ ਮਰਾਤੀ ਮਰ ਗਈ ਘੂੰਘਟ ਖੋਲ ਚੱਲੀ ਉਹ ਸਾਸ ਦਵਾਨੀ ਬਾਬਰੀ ਸਿਰ ਤੇ ਸੰਗ ਕਿਹੇ ਜਿਹਾ ਦੁੱਖ ਹੈ ਵਿਛੋੜੇ ਦਾ ਸੰਗਤਾਂ ਵਿਛੋੜੇ ਨੂੰ ਦੇਖ ਕੇ ਤਾਹਾਂ ਮਾਰਦੀਆਂ ਤੇ ਸਾਧ ਸੰਗਤ ਅੱਜ ਉਹ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਜਿਨ੍ਹਾਂ ਦੇ ਅੰਦਰ ਬ੍ਰਹਿਮ ਗਿਆਨੀ ਪਰ ਉਪਕਾਰ ਮਹਾ ਮਾਹੇ ਦਾ ਮਤਬਲ ਹੜ ਚੱਲਦੇ ਮੈਂ ਮਹਾਂਪੁਰਖਾਂ ਦੀ ਸੰਗਤ ਕੀਤੀ ਜੇ ਮਹਾਂਪੁਰਖ ਕਿਤੇ ਬਾਥਰੂਮ 'ਚੋਂ ਨਿਕਲਣਾ ਮੂਹਰੇ ਝਾੜੂ ਮਾਰਨ ਵਾਲੀ ਇੱਕ ਬੀਬੀ ਖੜੀ ਸੰਤਾਂ ਨੇ 1,000 ਰੁਪਈਆ ਉਹਨੂੰ ਫੜਾ ਤਾ ਇੱਕ ਥਾਂ ਅਸੀਂ ਹੋਟਲ ਦੇ ਪ੍ਰਸ਼ਾਦਾ ਛਕਿਆ ਹੋਟਲ ਦੇ ਉਹਨੇ ਪੈਸੇ ਨਾ ਬਣੇ ਤੇ ਜਿੰਨੇ ਸੰਤਾਂ ਨੇ ਵਰਤਾਉਣ ਵਾਲਿਆਂ ਨੂੰ ਵੰਡਤੇ ਮੇਰਾ ਕਹਿਣ ਦਾ ਮਤਲਬ ਹੈ ਮੈਂ ਪੈਸੇ ਦੀ ਗੱਲ ਨਹੀਂ ਕਰਦਾ ਮੈਂ ਸੰਤਾਂ ਦੀ ਗੱਲ ਕਰਦਾ ਵੀ ਕਿੱਡੀ ਬੇਪਰਵਾਹੀ ਇਹਨਾਂ ਨੂੰ ਮਹਾਂਪੁਰਖ ਕਹਿੰਦੇ ਆ ਸਾਧ ਸੰਗਤ ਬੇਨਤੀ ਹੈ ਆਪਾਂ ਨੂੰ ਸੁਭਾਗਾ ਸਮਾਂ ਇਹਨਾਂ ਦੀ ਸੰਗਤ ਕਰਨ ਦਾ ਮਿਲਿਆ ਜੇ ਮੇਰੇ ਵਰਗਾ ਬੰਦਾ ਦੁਆਨੀ ਦਾ ਉੱਠ ਕੇ ਕਹੇ ਨਾ ਬਾਬਾ ਮੋਹਨ ਸਿੰਘ ਨੂੰ ਬਾਬਾ ਮਣੀ ਸਿੰਘ ਨੂੰ ਬਾਬਾ ਸੁਰਜ ਸਿੰਘ ਨੂੰ ਬਾਬਾ ਗੜੀ ਨੂੰ ਬਾਬਾ ਇਕਬਾਲ ਨੂੰ ਹੋਰ ਇਹਨਾਂ ਜਥੇ ਨੂੰ ਜੇ ਮੇਰੇ ਵਰਗਾ ਬੰਦਾ ਉੱਠ ਕੇ ਕਹੇ ਜੇ ਜੀ ਸਾਡੀ ਲੋੜ ਹੋਈ ਤਾਂ ਦੱਸੋ ਮੈਨੂੰ ਉਹਦਾ ਸਾਡੀ ਲੋੜ ਸਾਨੂੰ ਇਹਨਾਂ ਦੀ ਲੋੜ ਹੈ ਦਿਨ ਰਾਤ ਮੇਰਾ ਮਤਲਬ ਸਾਡੀ ਲੋੜ ਨਾ ਨਹੀਂ ਇਹ ਸਾਨੂੰ ਇਹਨਾਂ ਦੀ ਲੋੜ ਹੈ ਪਰ ਇਹ ਬੇਨਤੀ ਆ ਵੀ ਸਾਨੂੰ ਵੀ ਇਸੇ ਤਰ੍ਹਾਂ ਆਪਦੇ ਲੜ ਲਾ ਕੇ ਰੱਖਿਓ ਆਹ ਧਾਰਨਾ ਪੜ੍ਹੀਏ ਸਮਾਪਤੀ ਕਰਕੇ ਬੇਨਤੀ ਹੈ ਗੱਜ ਵੱਜ ਕੇ ਧਾਰਨਾ ਮੈਨੂੰ ਪੜ੍ਹ ਲੈਣ ਦਿਓ ਸਮਾਂ ਤਾਂ ਮੈਂ ਜ਼ਿਆਦਾ ਲਾ ਗਿਆ ਮਾਫ਼ ਕਰਿਓ ਸਾਹਿਬ ਹੁਣ ਕਦੋਂ ਮਿਲੋਗੇ ਜੀ ਕਲਯੁਗ ਨੇੜੇ ਆਉਂਦਾ ਜਾਂਦਾ ਕਦੋਂ ਮਿਲੋਗੇ ਜੀ ਕਲਯੁਗ ਨੇੜੇ ਆਉਂਦਾ ਜਾਂਦਾ ਹੁਣ ਕਦੋਂ ਮਿਲੋਗੇ ਜੀ ਕਲਯੁਗ ਕਦੋਂ ਮਿਲੋਗੇ ਜੀ ਕਲਯੁਗ ਨੇੜੇ ਆਉਂਦਾ ਜਾਂਦਾ ਹੁਣ ਕਦੋਂ ਮਿਲੋਗੇ ਜੀ ਕਲਯੁਗ ਨੇੜੇ ਆਉਂਦਾ ਜਾਂਦਾ
ਕਬੀਰ ਜਾ ਜਾਗੋ ਫਿਰ ਕੌਤੁਕ ਠਾਲੂ ਥਾ ਇੱਕ ਰਾਮ ਸੁਨੇਹੀ ਬਾਗਾਰਾ ਉਜਰ ਮੇਰਾ ਪਾਨ ਕਬੀਰ ਕਹਿੰਦਾ ਬਈ ਸੰਤਾਂ ਤੋਂ ਬਗੈਰ ਜਿਵੇਂ ਅੱਜ ਸੰਤ ਬਾਬਾ ਮਾਨ ਸਿੰਘ ਜੀ ਤੋਂ ਬਗੈਰ ਸ਼ਰਧਾਲੂਆਂ ਨੂੰ ਉਜਾੜ ਦਿੰਦਾ ਕਬੀਰ ਕਹਿੰਦਾ ਵੀ ਰੱਬ ਦੇ ਪਿਆਰੇ ਤੋਂ ਬਿਨਾਂ ਮੈਨੂੰ ਉਜਾੜ ਦਿੰਦਾ ਤੇ ਜਿਨ੍ਹਾਂ ਨੇ ਬਾਬਾ ਮਾਨ ਸਿੰਘ ਜੀ ਦੀ ਸੰਗਤ ਕੀਤੀ ਅਤੇ ਬਿਹਗਮਾਂ ਨੇ ਹੋਰ ਉਹਨਾਂ ਨੂੰ ਅੱਜ ਇਉਂ ਲੱਗਦਾ ਵੀ ਦੁਨੀਆਂ 'ਤੇ ਕੁਛ ਵੀ ਨਹੀਂ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ